ਕੱਲੀ ਨੇ ਆ ਤਾਂ ਪੈਦਲ ਦੇਖ ਸਕਦੇ ਜੀ ਧੁੱਪ ਚੜੀ ਆ ਪੂਰੀ 14 ਤੇ। ਬਸ ਪ੍ਰੋਬਲਮ ਕਿੱਥੇ ਆ ਰਹੀ ਆ ਕਿ ਸਾਡੇ ਐਗਜ਼ਿਟ ਵਗੈਰਾ ਨਾ ਇਹ ਸਾਫ਼ ਨਹੀਂ ਕਲੀਨ ਨਹੀਂ ਕੀਤੇ ਹੈਗੇ। ਸੋ ਕਿਉਂ ਨਹੀਂ ਕੀਤੇ ਕੀ ਰੀਜ਼ਨ ਹੈ ਇਹ ਤਾਂ ਹੁਣ ਅੱਡਿਆਂ ਨਾਲ ਹੀ ਦੱਸ ਸਕਦੇ ਆ। ਬਾਕੀ ਚਲੋ ਠੀਕ ਆ ਭਾਈ ਦੇਖ ਸਕਦੇ ਤੁਸੀਂ ਤੁਹਾਨੂੰ ਉਹਦਾ ਨਹੀਂ ਜ਼ਿਆਦਾ ਕਿ ਕਿੰਨਾ ਬੁਰਾ ਹਾਲ ਹੈ ਇੱਥੇ ਨਾ। ਬਹੁਤ ਜ਼ਿਆਦਾ ਸਨੋ ਪਈ ਸੀ ਜਿਹਦੇ ਕਰਕੇ ਮਤਲਬ ਆ ਸਟੋਮ ਕਹਿ ਸਕਦੇ ਆਇਆ ਹੈਗਾ ਉਹਦੇ ਕਰਕੇ ਆ ਕੰਮ ਖਰਾਬ ਹੋਇਆ ਵਾ। ਉਹ ਦੇਖੋ ਰੋਡ ਦਾ ਕਲੀਨ ਆ ਅੱਜ ਤਾਂ ਲਾਉਣੇ ਆ ਖਿੱਚ ਕੇ ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਫਿਰ ਨਵੀਆਂ ਅਪਡੇਟਾਂ